ਵਧੀਆ ਰਹੇ ਆਪਾਂ ਜਰੀਆ ਸੀਗੇ ਢੀਡਾ ਫੁੱਲ ਗਿਆ ਥੋੜਾ ਸਾਈਡ ਤੇ ਹੋ ਜਾ ਵੀਰੇ ਵੀਰੇ ਰੁਕ ਜਾਓ ਯਾਰ ਹੈਲੋ ਇੱਧਰ ਹੀ ਆ ਜੀ
ਨਭਾ ਟੀਵੀ ਜੋ ਲਾਈਵ ਆਡੀਓ ਵੀਡੀਓ ਸਟ੍ਰੀਮਿੰਗ ਦਾ ਕੰਮ ਕਰਦੇ ਹੈ ਸਟੇਜ ਦੇ ਬਿਲਕੁਲ ਮੇਰੇ ਵਾਲੇ ਪਾਸਿਓਂ ਸੱਜੇ ਪਾਸੇ ਕੋਨੇ ਦੇ ਵਿੱਚ ਬੈਠ ਕੇ ਲਾਈਵ ਟੈਲੀਕਾਸਟ ਕਰ ਰਹੇ ਹੈ ਪੂਰੀ ਦੁਨੀਆ ਦੇ ਵਿੱਚ ਨੈੱਟ ਦੇ ਥਰੂ ਇਸ ਮੇਲੇ ਨੇ ਜ਼ੋਰਦਾਰ ਤਾੜੀਆਂ ਮਾਲਵਾ ਟੀਵੀ ਦੇ ਲਈ ਤੁਹਾਡੀਆਂ ਇਹ ਫੋਟੋਆਂ ਤੁਹਾਡੀਆਂ ਇਹ ਤਸਵੀਰਾਂ ਤੁਹਾਡਾ ਇਹ ਮੇਲਾ ਤੁਹਾਡਾ ਇਹ ਮੰਚ ਤੁਹਾਡੀ ਇਹ ਨਾਭੇ ਦੀ ਗੱਲ ਅੱਜ ਦੁਨੀਆ ਵਿੱਚ ਪੁੱਜ ਰਹੀ ਹੈ ਸਿਹਰਾ ਹੈ ਸਾਡੇ ਫਾਊਂਡਰ ਚੇਅਰਮੈਨ ਪ੍ਰੋਫੈਸਰ ਮੋਹਨ ਸਿੰਘ ਫੈਡਰੇਸ਼ਨ ਫਾਊਂਡੇਸ਼ਨ ਦੇ ਫਾਊਂਡਰ ਚੇਅਰਮੈਨ ਸਰਦਾਰ ਜਗਦੇਵ ਸਿੰਘ ਜੀ ਜੱਸੋਵਾਲ ਉਹਨਾਂ ਦੇ ਨਾਂ ਮਾਣ ਬਖਸ਼ਿਆ ਉਹਨਾਂ ਨੇ ਨਾਭੇ ਨੂੰ ਨਾਭੇ ਦੀ ਇਸ ਧਰਤੀ ਨੂੰ ਨਾਭੇ ਦੇ ਇਹਨਾਂ ਲੋਕਾਂ ਨੂੰ ਕਿ ਨਾਭੇ ਵਾਲਿਓ 34 ਸਾਲ
ਰੱਬ ਮਿਲਦਾ ਡੱਡੀਆਂ ਮੱਛੀਆਂ ਹੋ ਜੇ ਰੱਬ ਮਿਲਦਾ ਜੰਗਲ ਵੇਲੇ ਤੇ ਰੱਬ ਮਿਲਦਾ ਗਾਈਆਂ ਬੱਚੀਆਂ ਹੋ ਬੁੱਲੇ ਸ਼ਾਹ ਰੱਬ ਉੱਥੇ ਮਿਲਦਾ ਹੋ ਜਿੱਥੇ ਦੀ ਤਾਜ ਨਾਨੀਆਂ ਮੱਛੀਆਂ ਹੋ ਜਿੱਥੇ ਦੀ ਤਾਜ ਨਾ ਸੋ ਥੋੜੇ ਟਾਈਮ ਪਹਿਲਾਂ ਮੇਰੀ ਇੱਕ ਟੇਪ ਆਈ ਸੀ ਆਪਾਂ ਕੀ ਲੈਣਾ ਸੀ ਬਾਪੂ ਇਹੋ ਜਿਹੀ ਆਜ਼ਾਦੀ ਤੋਂ ਸੋ ਤੁਸੀਂ ਆਪ ਟੀਵੀ ਚੈਨਲਾਂ ਤੇ ਗਾਣਾ ਵੇਖਿਆ ਤੇ ਸੁਣਿਆ ਹੋਏਗਾ ਸੋ ਉਹੀ ਅੰਦਾਜ਼ ਦੇ ਰੂਪ ਵਿੱਚ ਤੁਹਾਡੇ ਚਰਨਾਂ 'ਚ ਕਬੂਲ ਕਰਨਾ ਜੀ ਕਈ ਵਾਰ ਸੋਚ ਕੇ ਦੁੱਖ ਹੁੰਦਾ ਤੇ ਖੂਨ ਖਰਾਬਿਆਂ ਨੂੰ ਅਸੀਂ ਸਸਤੇ ਵਿੱਚ ਗਵਾ ਬੈਠੇ ਭਗਤ ਸਿੰਘ ਕਰਤਾਰ ਸ਼ਰਾਬਿਆਂ ਨੂੰ ਊਧਮ ਸਿੰਘ ਜੈ ਸ਼ੇਰ ਨਹੀਂ ਮੁੜਿਆਉਣੇ ਲੱਭਾਂਗੇ ਗਦਰੀ ਬਾਬਿਆਂ ਨੂੰ ਉਹ ਸੁਖਿਆ ਲੱਭਾਂਗੇ ਗਦਰੀ ਬਾਬਿਆਂ ਨੂੰ ਕਿਉਂ ਅੰਗਰੇਜ਼ਾਂ ਨਾਲ ਲੜਦੇ ਰਹਿ
सुना है इस महफल में शहनशाहों की सवारी आई है, अच्छे लोग अपना काम करके चले गए, अब गुनाहगारों की बारी आई है। एक बार प्रोफेसर मोहन सिंह जी नाए ताड़ी मार दे जिन्हों का मेला हो रहा, कहते भन सुट तस्बी फूक मसला बोल फकीरा अल्लाह ही अल्लाह। दुनिया का हर बंदा मंगता, कोई माड़ा कोई चंगा मंगता, दुध मंगे कोई पुत मंगे कोई रिधियां सिधियां बुद्ध मंगे, कोई गहने हार शिंगार मंगे कोई नकदी कोई उधार मंगे, मंगण वाली सारी दुनिया देवन वाला कला बोल फकीरा अल्लाह ही अल्लाह। कोई जोत जगा कोई ध्यान लगा सब करते ने एहसान जहा, जो तेरे दर से आ मथे की कीमत चाहता है, कोई मथा टेक रुपया का मुल मंगता रब तो थइयां का, मैनू वह भी मिले बस जो कुछ भी है मैनू ही मिले। तू भोला है तू भाला है हर दिल दिया जानने वाला है, दुनिया मंगती दौलत शौहरत फकर मंगते अल्लाह बोल फकीरा अल्लाह ही अल्लाह। कोई मुस्लिम है कोई हिंदू है कोई फिरदा हाथ बंदूक फड़ी तलवार फड़ी त्रिशूल फड़ी, कोई लुट गया कोई मार गया दा लग्या करके वार गया, ये धर्म के ठेकेदारों गल पुछिए उत्तर कोई नहीं, कुर्सी के पुत्र सारे ने बंदे का पुत्र कोई नहीं। ताड़ी मार दिया तेरी खुल गए, हर रोज मनुखता मरती है, मजहबा की सूली चढ़ती है, दिन खड़े कतल हुए सूरज का हर रात स्यापा करती है, हर चिंता च लंगड़ी लुली है, हर पासे चुभदी सूली है, लीडर के रब न बख्शे ना बंदा किस बाग की मूड़ी है, अपने आप गवाच गया खुद गर्जी दी गलियां, मंगता फिरदा थां थां टुकड़ चटदा फिरदा तलियां, हर भांडे विच मूंह मारन की आदत सिख गया बंदा, अजकल बंदे नालों कुत्ता सौ दर्जे है चंगा, मालिक दे लई पूछ लावे जीदा खावे तोड़ नभावे, कुत्ते तो मर जाने माना लैला सबक सवला बोल फकीरा अल्लाह ही अल्लाह। मेरे वड्डे वीर दलबाग सिंह जी खतराए गला, डॉक्टर नरवैल सिंह जी झंडेर, बहुत ही वधिया गवैया मेरा वीर छोटा गुरविंदर गिल, रेशम सिंह जी हसमुख, डॉक्टर संदीप जी, डॉक्टर गुरभेज जी, तो मेरे वड्डे वीर समाज सिंह सुखैन झंडेर जी, मैं ऋणी हाँ सारे का, एक गीत का मौका मिलया है, दो लेना परमेश्वर के नाम, चार गल्ला सच्चियां करन लगा, जे सच्चियां होणगियां ताड़ी मारियो नहीं तां रहण दिओ, वो कहड़ियां परमेश्वर ने चार गल्ला सच्चियां दित्तियां। हाँ जी उस्ताद जी, कोई चीज नहीं बिच संसार मिठी ते मिठी पावन गुरबाणी दे नाम वर्गी, फल नाल भरपूर ने अनेक बूटे के छां दिंदे नहीं बोर दी छां वर्गी, स्वर्ग विच भी सुंदर नहीं हो सकती कोई अमृत सर हरिमंदर जी थां वर्गी, ते बचन होए ना अग्यों हो कोई ਉਹ ਗੁਜਰੀ ਮਾਂ ਦਸ਼ਮੇਸ਼ ਦੀ ਮਾਂ ਵਰਗੀ। ਜੇ ਸੱਚ ਵਾਦੇ ਕੋਈ ਤਾੜੀ ਮਾਰ ਕੇ ਜਾਇ ਜੀ ਦਿਓ, ਥੈਂਕ ਯੂ। ਆ ਜਾਓ ਬੀਬਾ ਜੀ ਆ ਜਾਓ, ਮੇਰੇ ਨਾਲ ਢੋਲ ਤੇ ਜੋ ਸਾਥ ਦੇਣਗੇ ਮਿਸ ਨੂਰ, ਕੱਲ੍ਹ ਤੋਂ ਬਾਪੂ ਜੀ ਦੇ ਹੁਕਮ ਸਦਕਾ 15 ਜੂਨ ਨੂੰ ਇੱਕ ਭਿਆਨਕ ਐਕਸੀਡੈਂਟ ਹੋ ਗਿਆ, ਜਿਸ ਦੇ ਵਿੱਚ 3 ਮਜੀਸ਼ੀਅਨ ਆਪਣੇ ਵਾਹਿਗੁਰੂ ਨੂੰ ਪਿਆਰੇ ਹੋ ਗਏ, ਅਤੇ ਦਾਸ ਦੀਆਂ ਦੋਨੋਂ ਬਾਹਾਂ ਦੇ ਲੱਤਾਂ ਵੀ ਟੁੱਟ ਗਈਆਂ ਸੀ। ਅੱਜ ਪਹਿਲੇ ਦਿਨ ਸਟੇਜ 'ਤੇ ਖੜ੍ਹੇ ਹਾਂ ਬਾਪੂ ਜੀ ਦੀ ਬਦੌਲਤ, 4 ਮਹੀਨੇ ਬਾਅਦ
ਆਪ ਦੀ ਰਹਿਮਤ ਆ ਦਇਆ ਸੰਗਤ ਦੀ ਇੱਕ ਵਾਰੀ ਤਾੜੀ ਮਾਰ ਕੇ ਜਾਇਜ਼ ਦੇ ਦਿਓ ਹਰੇ ਮੈਨੇ ਕਹਾ ਦਿਲ ਰੁਬਾ ਜਰਾ ਪਾਸੇ ਆ ਮੈਨੇ ਕਹਾ ਦਿਲ ਰੁਬਾ ਜਰਾ ਪਾਸੇ ਆ ਮੈਨੇ ਕਹਾ ਘੁੰਗਟੀ ਉਡਾ ਜੇ ਬੋਲੀ ਪਹਿਲੇ ਪੈਸਾ ਦਿਖਾ ਮੈਨੇ ਕਹਾ ਪੈਸੇ ਨਹੀਂ ਤੁਝੇ ਬੋਲੀ ਹਟ ਤੋ ਐਸੇ ਨਹੀਂ ਮੈਨੇ ਕਹਾ ਮਹਿੰਗਾਈ ਹੈ ਜੇ ਬੋਲੀ ਕਿ ਤੂੰ ਮੇਰਾ ਭਾਈ ਹੈ ਜਦੋਂ ਪੈਸਾ ਜੇਬ ਚੋਂ ਮੁੱਕ ਜੇ ਤੇ ਰਿਸ਼ਤਾ ਬਦਲ ਲੈਂਦੀਆਂ ਕੀ ਹੁੰਦਾ ਉਹ ਵਿਆਹ ਤੋਂ ਬਾਅਦ ਨਹੀਂ ਜੇ ਕੁੱਤੇ ਝਾਕ ਰੱਖੀ ਦੀ ਤੇ ਪਿੰਡ ਦੀ ਇੱਜ਼ਤ ਕਦੇ ਨਹੀਂ ਜੇ ਤੱਕੀ ਦੀ ਜਿਹਦੇ ਨਾਲ ਪੱਗ ਵੀ ਵਟਾਈ ਏ ਸਿਰ ਦੀ ਉਹਦੇ ਲਈ ਫਿਰ ਰੱਖੀਏ ਨਾ ਖੋਟ ਮਿੱਤਰੋ ਉਹ ਪਰੀ ਜਨਾਨੀ ਤੇ ਸ਼ਰਾਬ ਮੁੱਲ ਦੀ ਕਦੀ ਬਟੂਏ ਚ ਛੱਡਦੀ ਨਾ ਨੋਟ ਮਿੱਤਰੋ ਗੱਲ ਸੱਚੀ ਹੈ ਤਾਂ ਤਾੜੀ ਮਾਰ ਦਿਆ ਕਰ ਉਹ ਮਰ ਜੇ ਪੁੱਤ ਜਵਾਨ ਜਦੋਂ ਲੱਕ ਟੁੱਟ ਜੇ ਬਾਪੂ ਦਾ ਤੇ ਬੋਲਾਂ ਦੇ ਫਟ ਨਹੀਂ ਮਿਟਦੇ ਫਟ ਮਿਟ ਜੇ ਚਾਕੂ ਦਾ ਜੇ ਜੱਗ ਵਿੱਚ ਨਾ ਚਮਕਾਉਣਾ ਤੇ ਠਰੀਏ ਨਾ ਬਦੂਕਾ ਤੋਂ ਉਹ ਘਰ ਵਾਲੀ ਜਿਹਾ ਪਿਆਰ ਕਦੀ ਨਾ ਮਿਲੇ ਮਸ਼ੂਕਾ ਲੋਕ ਤੱਕ ਨਜ਼ਰ ਕਰਿਓ ਆਏ ਧੀ ਸਾਡੇ ਪਿੰਡ ਦੀ ਉਹ ਲੱਕੂ ਜਿਹੜਾ ਛੇੜ ਕੇ ਤਲਵਾਰ ਵਸੂ ਬਣ
ਜ਼ੋਰਦਾਰ ਤਾੜੀਆਂ ਮਿਹਰ ਮਿੱਤਰ ਜਾਣਗੇ ਪੰਜਾਬੀ ਫਿਲਮਾਂ ਦੇ ਐਸਾ ਕਲਾਕਾਰ ਜਿਸ ਨੇ ਪੰਜਾਬੀ ਭਾਸ਼ਾ ਨੂੰ ਫਿਲਮ ਜਗਤ ਦੇ ਵਿੱਚ ਇੱਕ ਐਸੀ ਇੰਪੋਰਟੈਂਸ ਦਿਵਾਈ ਦੁਨੀਆ ਦੀਆਂ ਭਾਸ਼ਾਵਾਂ ਦੇ ਵਿੱਚ ਪੰਜਾਬੀ ਭਾਸ਼ਾ ਦੀ ਪੰਜਾਬੀ ਫਿਲਮ ਦੀ ਇੱਕ ਪਹਿਚਾਣ ਬਣਾਈ ਸਾਡਾ ਐਸਾ ਕਮੇਡੀਅਨ ਮਿਹਰ ਮਿੱਤਰ ਪਹੁੰਚ ਗਿਆ ਜ਼ੋਰਦਾਰ ਤਾੜੀਆਂ ਅੱਜ ਇਹਨਾਂ ਦਾ ਬਹੁਤ ਵੱਡਾ ਸਨਮਾਨ ਇਸ ਮੰਚ ਤੋਂ ਹੋਣ ਜਾ ਰਿਹਾ ਮਿਹਰ ਮਿੱਤਰ ਜੀ ਮੈਂ ਜੀ ਆਇਆਂ ਨੂੰ ਆਖਦਾ ਮੰਚ ਵੱਲੋਂ ਸਾਡੇ ਦੋਨੋਂ ਮੁੱਖ ਪ੍ਰਬੰਧਕ ਜਸਵਾਲ ਸਾਹਿਬ ਚਹਿਲ ਸਾਹਿਬ ਤੇ ਗਰੇਵਾਲ ਸਾਹਿਬ ਉਹਨਾਂ ਨੂੰ ਜੀ ਆਇਆਂ ਨੂੰ ਆਖ ਰਹੇ ਨੇ ਥੈਂਕ ਯੂ ਸਰ ਤੇ ਮੈਂ ਅਗਲੇ ਕਲਾਕਾਰ ਇਸ ਮੰਚ ਤੋਂ ਪੈਦਾ ਹੋਈ ਇੱਕ ਐਸੀ ਕਲਾਕਾਰ ਜੋ ਅੰਤਰਰਾਸ਼ਟਰੀ ਪੱਧਰ ਤੇ ਆਪਣਾ ਨਾਂ ਇਸ ਕੁੜੀ ਨੇ ਬਣਾਇਆ ਸ਼ੈਲੀ ਲਲੌਟਾ ਅੱਜ ਉਹ ਤਿਆਰ ਹੋਣ ਦੇ ਵਿੱਚ ਦਿੱਕਤ ਕਰ ਗਈ ਅਦਰਵਾਈਜ਼ ਇਸੇ ਮੰਚ ਤੁਹਾਨੂੰ ਸਾਰਿਆਂ ਨੂੰ ਸ਼ੈਲੀ ਲਲੌਟਾ ਵੱਲੋਂ ਪ੍ਰੋਫੈਸਰ ਮੋਹਨ ਸਿੰਘ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਮੈਂ ਜੋੜਾ ਸਾਹਿਬ ਤੇ ਜਸਵਾਲ ਸਾਹਿਬ ਦਾ ਖਾਸ ਕਰ ਧੰਨਵਾਦ ਕਰਦੀ ਹਾਂ ਮੈਂ ਤੁਹਾਡੇ ਸਾਹਮਣੇ ਘੋੜੀ ਪੇਸ਼ ਕਰਨ ਜਾ ਰਹੀ ਹਾਂ ਘੋੜੀ ਤੇਰੀ ਵੇ ਮੁੱਲਾ ਸੋਹਣੀ ਸਾਰੇ ਦਾ
ਮਾਨ ਜੀ ਇੱਕ ਮਿੰਟ ਮੈਨੂੰ ਫੇਰ ਥੋੜਾ ਸੌਰੀ ਮੈਂ ਕਹਿ ਰਿਹਾ ਕੋਈ ਗੱਲ ਚੰਦ ਗਰਾਇਆ ਵਾਲਾ ਜ਼ੋਰਦਾਰ ਤਾੜੀਆਂ ਇੱਕ ਐਸੀ ਕਲਮ ਜਿਸ ਦੀ ਸ਼ਿਫਤ ਸ਼ਬਦਾਂ ਵਿੱਚ ਨਹੀਂ ਕੀਤੀ ਜਾ ਸਕਦੀ ਚੰਦ ਗਰਾਇਆ ਵਾਲਾ ਮੇਰਾ ਖਿਆਲ ਹੈ ਅਸੀਂ ਅਸੀਂ ਨਾਭਾ ਨਿਵਾਸੀਆਂ ਨੂੰ ਸਮੁੱਚੇ ਪੰਜਾਬੀਆਂ ਨੂੰ ਪ੍ਰੋਫੈਸਰ 34ਵੇਂ ਪ੍ਰੋਫੈਸਰ ਮੋਹਨ ਸਿੰਘ ਮੇਲੇ ਦੀਆਂ ਢੇਰ ਸਾਰੀਆਂ ਮੁਬਾਰਕਾਂ ਲੋ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਇਹ ਗੀਤ ਗਾਉਣ ਦਾ ਮੌਕਾ ਮਿਲਿਆ ਇਹ ਗੱਲ ਤੇ ਹਰ ਕੋਈ ਜਾਣਦਾ ਏ ਮੇਲਾ ਮੇਲੀਆਂ ਦਾ ਯਾਰਾਂ ਮੇਲੀਆਂ ਦਾ ਹੋ ਰਾਂਝਾ ਭਾਈਆਂ ਨੂੰ ਛੱਡ ਫਕੀਰ ਹੋਇਆ ਤੇ ਹੀਰ ਛੱਡ ਗਈ ਪੂਰੇ ਸਹੇਲੀਆਂ ਦਾ ਹੋ ਅਸਾਂ ਪਰਦੇਸੀਆਂ ਨੇ ਇੱਕ ਦਿਨ ਤੁਰ ਜਾਣਾ ਉਹ ਕੁੰਡਾ ਮਾਰ ਕੇ ਇਹਨਾਂ ਹਵੇਲੀਆਂ ਦਾ ਆਵੇ ਉਹ ਕੁੰਡਾ ਮਾਰ ਕੇ ਇਹਨਾਂ ਹਵੇਲੀਆਂ ਦਾ ਉਹ ਸੜਕੇ ਸੜਕੇ
वाली गल सार बांकीए नारे विनोद हरपालपुरी पुराने पंजाबी फिल्मी कलाकार बड़े बड़े प्रतिभा के मालक ते चन्न गुराया वाला जी फकीर चंद पतंगा दो साडी इस मंच नाल जुड़े महान शख्सियत पतंगा जी ते बुट्टर साहब ते एक मैं गल साडे वलंटियर नूं कह दिंदा कि मेला उछलन लग गया समुंदर जे उछल जे ना शुक्रिया मेहरबानी पहला मैं मेरे वालों इस प्रोफेसर मोहन सिंह यादगारी मेले के सारे मैंबरां नूं लख लख मुबारक उस तों बाद मेरे वीर प्रगट सिंह गरेवाल जी मेरे अजीज वड्डे वीर जिन्हां दी बदौलत मैनूं इत्थे खड़न दा मौका मिलिया उन्हां दे रसूख नाल कनेडा दे वास्ते मेरे हरजीत बाजवा जी पत्रकार जी तो जिन्हां दी रचना तुहाडी नज़र करन लग्या ऑल इंडिया रेडियो तो रिकॉर्ड है कि एक परिवारक गीत क्योंकि साढ़े सभ्याचार नूं परिवारक गीतां दी वड्डी लोड़ है मेरे साजी पतंगा जी हाँ जी पहले सुनने वाली गल है परिवार के मियां बीबी के तकरार रुसना मनाउणा कीता एक शायर ने साडे बाजवा जी साडे मानयोग मेरे मित्र जी तेरे दुख लग जावण मैनू तेरा वाल बिंगाना हो तेरे दुख लग जावण मैनू तेरा वाल बिंगाना हो वे लोका पाने हसदियां मैं ते दिल चोरी चोरी होवे हो आशिक दा दिल शीशे वरगा लगे जर्ग ते टूट खत होवे मंजूर मियां जिदा दर्दी कोई ना होवे है जिदा दर्दी कोई ना होवे हो जिदा दर्दी कोई ना होवे हस सजना वे केरा हस सजना उस केड़ी गल दा वे दा सजना
क्योंकि मीडिया तो बिना अज दुनिया की दसे मैं ते आवा गुरु दसे मैं ते आवा गुरु नाले पंजाब प्यारियां नू हस हस जो कौम लई होए ने शहीद जेड़े ते आवा उन्हां सिद्की शहीदां मैं सारियां नू शब्द है गुरु शब्द है गुरु मन्ना बस बाणी नू जीने पार लाया मैनू सदा मेरी पड़दा दिन रात पुजार की ललतो मैं मापिया नू जीना करके मैं इस दुनिया ते आया हां हो बन दिया पक्का ऐसी पहुंच पहुंच के देख देने लोकी सानू सालो सूद जी मैंने बड़े लोगों ने पूछा कि भूषण सूद जी एको पत्रकार ने नाभा अमरोह भादसो अज इन्हों समाज सेवी का अवार्ड मिल जा रहा उन्होंने लिए जोरदार ताड़ियां
ਮੇਰਾ ਖਿਆਲ ਹੈ ਪੱਤਰਕਾਰੀ ਆਪਣੇ ਆਪ ਵਿੱਚ ਹੀ ਬਹੁਤ ਵੱਡੀ ਸਮੱਸਿਆ ਹੈ ਤੇ ਮੈਂ ਜਿੱਥੇ ਇਸ ਮੰਚ ਵੱਲੋਂ ਉਹਨਾਂ ਨੂੰ ਅੱਜ ਵਧਾਈ ਦਿੰਦਾ ਸਾਡੇ ਨਾਭੇ ਦੇ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਉਹਨਾਂ ਨੂੰ ਇਹ ਮਾਣ ਮਿਲਣ ਤੇ ਵਿਸ਼ੇਸ਼ ਤੌਰ ਤੇ ਵਧਾਈ ਦਿੰਦਾ ਹਾਂ ਸਾਡੇ ਦਰਮਿਆਨ ਆਏ ਹੈ ਭੂਸ਼ਣ ਸੂਰ ਜੀ ਜਿੱਥੇ ਵੇਖੀਏ ਤਾਂ ਛਾ ਗਏ ਪੰਜਾਬੀ ਓਏ ਜਿੱਥੇ ਕਿੱਥੇ ਵੇਖੀਏ ਤਾਂ ਛਾ ਗਏ ਪੰਜਾਬੀ ਓਏ ਜਿੱਥੇ ਕਿੱਥੇ ਵੇਖੀਏ ਤਾਂ ਛਾ ਗਏ ਪੰਜਾਬੀ ਢੋਲੀ ਵੱਜਿਆ ਵੀ ਜਦ ਢੋਲੀ ਵੱਜਿਆ ਵੀ ਜਦ ਢੋਲੀ ਵੱਜਿਆ ਤਾਂ ਬਸ ਆ ਗਏ ਪੰਜਾਬੀ ਢੋਲੀ ਵੱਜਿਆ ਵੀ ਜਦ ਢੋਲੀ ਵੱਜਿਆ ਵੀ ਜਦ ਢੋਲੀ ਵੱਜਿਆ ਤਾਂ ਬਸ ਆ ਗਏ ਪੰਜਾਬੀ ਜਿੱਥੇ ਕਿੱਥੇ ਵੇਖੀਏ ਕੱਟਣੀ ਜਿਹੜੀ ਖੇਡ ਖੇਡਦੇ ਨੇ ਕੱਟ ਦਿੰਦੇ
ਹਰਵਿੰਦਰ ਹਰਕਾਰ ਜਿਨ੍ਹਾਂ ਤੋਂ ਹੁਣ ਮੈਨੂੰ ਖੇਮਾ ਹੀ ਮੰਗਣੀ ਪੈਣੀ ਆ। ਹਰਵਿੰਦਰ ਹੈਰੀ ਸਾਡੇ ਨਾਭੇ ਦਾ ਜੰਮਪਲ ਮੁੰਡਾ ਹੋਇਆ ਸਭ ਪੰਜਾਬ, ਮੈਂ ਖੇਮਾ ਮੰਗਦਾ ਜੀ ਕਿਉਂਕਿ ਅੱਜ ਦੀ ਲਿਸਟ ਵਿੱਚ ਜਿਹੜੇ ਨਾਂ ਨਹੀਂ ਹੈਗੇ ਮੈਂ ਦੋਨੇ ਹੱਥ ਬੰਨ ਕੇ ਖੇਮਾ ਮੰਗਾਂਗਾ ਉਹਦੇ ਲਈ। ਹੈਪੀ ਗਰੇਵਾਲ ਮਿਊਜ਼ੀਕਲ ਗਰੁੱਪ ਸਾਡੇ ਦਰਮਿਆਨ ਆਇਆ ਨਨਕਾਣਾ ਸਾਹਿਬ ਕੰਪਲੈਕਸ ਤੋਂ, ਕੁਲਜੀਤ ਮਨੀ ਸੁਖਜੀਤ ਬਰਾ ਅਤੇ ਸਕਰਿਊ ਨਾਲ ਲਈ ਫਿਰਦਾ ਇਹ ਅਣਥੱਕ ਕੰਮ ਆ। 1944 ਦਾ ਬਣਿਆ ਗੱਡਾ ਕਿਉਂਕਿ ਕਲਾ ਸਾਂਭਣੀ ਆ ਮੇਲਿਆਂ ਨੇ, 1944 ਦਾ ਬਣਿਆ ਗੱਡਾ ਸਾਡੇ ਪਾਸੇ ਲੱਗਿਆ, ਅਸੀਂ ਇਹਨੂੰ ਜੀ ਆਇਆਂ ਨੂੰ ਆਪਦੇ ਆਪ ਧੰਨਵਾਦ ਕਰਦੇ ਹਾਂ ਲਾਡੀ ਅਮਰਗੜ੍ਹ ਜੀ ਦਾ। ਅਤੇ ਅਗਲਾ ਕਲਾਕਾਰ ਗੁਰਵਿੰਦਰ। ਹੈਲੋ, ਹਰਦਮ ਹੁੰਦੀਆਂ ਰਹਿਣ ਤਰੱਕੀਆਂ, ਹਰਦਮ ਹੁੰਦੀਆਂ ਰਹਿਣ ਤਰੱਕੀਆਂ, ਚੱਲੀ ਜਾਵਣ ਲਾਣੇ, ਅੰਨ ਧਨ ਦੀ ਤੋਟ ਨਾ ਆਵੇ, ਵੱਧਦੇ ਰਹਿਣ ਘਰਾਣੇ, ਚੜ੍ਹਦੇ ਹੜਦੇ ਪਾਣੀ ਵਾਂਗੂ, ਪੰਜ ਦਰਿਆ ਨਾ ਥੰਮਣ ਵਗਦਾ ਰਹੇ ਤੇਰਾ ਖੂਹ ਮਿੱਤਰਾ, ਵਧੇ ਫੁੱਲੇ ਤੇ ਜਵਾਨੀਆਂ ਮਾਣੇ, ਖੁਸ਼ੀ ਰਹੇ ਤੇਰੀ ਜੂਹ ਮਿੱਤਰਾ, ਜੀਵੇ ਤੇਰੀ ਭਾਰਤ ਮਾਤਾ ਤੂੰ ਜਿਸ ਦਾ ਰਖਵਾਲਾ ਏ, ਜੀਵੇ ਤੇਰੀ ਅੱਲੜ ਜੱਟੀ ਤੂੰ ਜਿਸ ਦਾ ਮਤਵਾਲਾ ਏ, ਜੀਵਨ ਤੇਰੇ ਲੋਕ ਗੀਤ ਜਿਹੜੇ ਪਾਉਣ ਕਲੇਜੇ ਤੂੰ ਮਿੱਤਰਾ, ਜਦ ਤੱਕ ਪੰਜ ਦਰਿਆ ਨਾ ਥੰਮਣ ਵਗਦਾ ਰਹੇ ਤੇਰਾ ਖੂਹ ਮਿੱਤਰਾ। ਸੋ ਇਸੇ ਤਰ੍ਹਾਂ ਬਾਪੂ ਜੀ ਵੱਲੋਂ ਹੁਕਮ ਆਇਆ ਜੀ, ਸੰਤ ਰਾਮ ਉਦਾਸੀ ਜੀ ਉਹਨਾਂ ਦੇ ਕਿਸੇ ਵੀ ਇੱਕ ਗੀਤ ਦਾ ਬੋਲ, ਉਹਨਾਂ ਦਾ ਇੱਥੇ ਅਵਾਰਡ ਵੀ ਦਿੱਤਾ ਜਾ ਰਿਹਾ। ਸੋ ਬਹੁਤ ਜ਼ੋਰਦਾਰ ਤਾੜੀਆਂ ਸੰਤ ਰਾਮ ਉਦਾਸੀ ਜੀ ਲਾਂ ਤੋਂ। ਹਾਂਜੀ, ਅੱਛਾ ਜੀ, ਅੱਛਾ, ਸੋਰੀ ਸੋਰੀ ਜੀ, ਹਾਂ ਮੈਨੂੰ ਯਾਦ ਹੈ ਇਹ ਖਤਰਾਈ ਗੱਲਾਂ ਜਦੋਂ ਮੇਲਾ ਹੋਇਆ ਸੀ ਸਲਾਨਾ ਤਾਂ ਬਾਪੂ ਜੀ ਨੇ ਉਦੋਂ ਮੈਨੂੰ ਦੱਸਿਆ ਸੀ ਇਹ ਲਾਈਨਾਂ ਜਿਹੜੀਆਂ ਨਾ ਜਦ ਤੱਕ ਪੰਜ ਦਰਿਆ ਨਾ ਥੰਮਣ, ਇਹ ਸੰਤ ਰਾਮ ਉਦਾਸੀ ਜੀ ਨੇ ਲਿਖੀ। ਜਿਹੜੀਆਂ ਸੂਰਤਾਂ ਚੜ੍ਹਨ ਚੁਬਾਰਿਆਂ ਤੇ ਉਹ ਇੱਕ ਦਿਨ ਚਿਖਾ ਤੇ ਚੜ੍ਹਦੀਆਂ ਵੇਖੀਆਂ ਮੈਂ, ਜਿੰਨਾ ਜ਼ੁਲਫਾਂ ਨੂੰ ਅਤਰ ਦੇ ਤੇਲ ਲੱਗੇ ਤੇ ਵਾਂਗ ਕਾਸ ਦੇ ਸੜਦੀਆਂ ਵੇਖੀਆਂ ਮੈਂ, ਉਹ ਛੱਜੂ ਰਾਮਾ ਜੋ ਸੂਰਤਾਂ ਲੱਦ ਜਹਾਨ ਗਈਆਂ ਤੇ ਮੁੜ ਪਿੰਡ ਨਾ ਵੜਦੀਆਂ ਵੇਖੀਆਂ ਮੈਂ, ਤੇ ਉਹ ਮੁੜ ਪਿੰਡ ਨਾ ਵੜਦੀਆਂ ਵੇਖੀਆਂ ਮੈਂ, ਉਹ ਬੋਲ ਮਿੱਟੀ ਦਿਆ ਆ
ਸਤਿ ਸ਼੍ਰੀ ਅਕਾਲ ਗੁਰਵਿੰਦਰ ਜੀ, ਮੈਂ ਗੁਰਵਿੰਦਰ ਗਿੱਲ ਅੰਮ੍ਰਿਤਸਰ ਤੋਂ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਸਟੂਡੈਂਟ। ਤੁਸੀਂ ਬਹੁਤ ਮਾਣ ਬਖਸ਼ਿਆ ਸਮੂਹ ਨੂੰ ਸਮਾਂ ਦੇਣਾ ਜੋ ਸਾਡੀ ਲਿਸਟ ਤੇ ਹੈ, ਪਲੀਜ਼ ਬਾਕੀਆਂ ਤੋਂ ਖਿਮਾ ਮੰਗ ਲੂੰਗਾ ਜਿਹੜੇ ਪਹਿਲਾਂ ਮਾਫੀ ਮੰਗੀ ਹੈ। ਟੇਕੀ ਮੌਕੇ ਵਾਲੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜ਼ਰਾ ਜ਼ੋਰਦਾਰ ਤਾੜੀਆਂ ਨਾਲ ਹੋ ਜਾਓ। ਮੈਂ ਸਰਦਾਰ ਜਗਦੇਵ ਸਿੰਘ ਜੱਸੋਵਾਲ ਜੀ ਅਤੇ ਪ੍ਰੋਫੈਸਰ ਮੋਹਨ ਸਿੰਘ ਕਮੇਟੀ ਦੇ ਸਮੂਹ ਮੈਂਬਰਾਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਆਪਣੇ ਕਾਬਿਲ ਸਮਝਿਆ ਕਿ ਤਾਂ ਜੋ ਮੈਂ ਤੁਹਾਡੇ ਅੱਗੇ ਰੂਬਰੂ ਹੋ ਸਕਾਂ। ਤੇ ਮੇਰੇ ਉਸਤਾਦ ਜੀ, ਉਸਤਾਦ ਵਰਕਤ ਸਿੱਧੂ ਜੀ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਕਾਬਿਲ ਬਣਾਇਆ ਤਾਂ ਜੋ ਮੈਂ ਤੁਹਾਡੇ ਸਾਹਮਣੇ ਰੂਬਰੂ ਹੋ ਸਕਾਂ। ਹਾਂਜੀ, ਪ੍ਰੋਫੈਸਰ ਮੋਹਨ ਸਿੰਘ ਮੇਲੇ ਬਾਰੇ ਆਪਾਂ ਬਹੁਤ ਟਾਈਮ ਤੋਂ ਸੁਣਿਆ। ਇਸ ਮੇਲੇ ਤੋਂ ਹੀ ਆਪਾਂ ਨੂੰ ਅੱਗੇ ਹੋਰ ਮੇਲੇ ਸ਼ੁਰੂ ਹੋਏ, ਪਰ ਇਹ ਮੇਲਾ ਸਾਡੇ ਸਿੰਗਰਾਂ ਲਈ ਸਾਡੀ ਜਿੰਦ ਜਾਨ ਹੈ। ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੀ ਹਾਂ ਕਿ ਮੈਨੂੰ ਇਸ ਮੇਲੇ ਤੇ ਗਾਉਣ ਦਾ ਮੌਕਾ ਮਿਲਿਆ। ਹਾਂਜੀ, ਪਹਿਲਾਂ ਬਾਬਾ ਬੁੱਲੇ ਸ਼ਾਹ ਜੀ ਕਲਾਮ ਦੇ ਨਾਲ ਮੈਂ ਤੁਹਾਡੇ ਅੱਗੇ ਰੂਬਰੂ ਹੋਣ ਲੱਗੀ ਹਾਂ। ਹਾਂਜੀ, ਪੜ੍ਹ ਪੜ੍ਹ ਅੰਦਰ ਮਸੀਤੀ ਕਦੇ ਆਪਣੇ ਅੰਦਰ ਵੜਿਆ ਹੀ ਨਹੀਂ। ਮੰਦਰ ਮਸੀਤੀ ਕਦੇ ਆਪਣੇ ਅੰਦਰ ਵੜਿਆ ਹੀ ਨਹੀਂ। ਐਵੇਂ ਰੋਸ਼ ਤਾਂ ਨਾ ਲੜਦਾ ਕਦੇ ਨਫਜ਼ ਆਪਣੇ ਨਾਲ ਲੜਿਆ ਹੀ ਨਹੀਂ। ਬੁੱਲੇ ਸ਼ਾਹ ਬੁੱਲੇ ਸ਼ਾਹ ਅਸਮਾਨੀ ਉੜਦੀਆਂ ਫੜਦਾ ਜਿਹੜਾ ਘਰ ਬੈਠਾ ਉਹਨੂੰ ਫੜਿਆ ਹੀ ਨਹੀਂ। ਉਹ ਜਿਹੜਾ ਘਰ ਬੈਠਾ ਉਹਨੂੰ ਫੜਿਆ ਹੀ ਨਹੀਂ। ਹਾਂਜੀ, ਤੁਹਾਡੇ ਸਾਹਮਣੇ ਭੰਗੜੇ ਵਿੱਚ ਮੁੰਡਾ ਕੁੜੀਓ ਕਰਦਾ ਫਿਰੇ
ਹਰ ਕੋਈ ਮੈਨੂੰ ਚਾਹੁੰਦਾ ਬੜਾ ਨੀ ਦਿਲ ਮੇਰਾ ਕਿੱਥੇ ਗੱਭਰੂ ਤੇ ਆਉਂਦਾ।
3 ਲਫ਼ਜ਼ਾਂ ਦੀ ਇੱਧਰ ਉੱਧਰ ਹੋਈ ਆ ਪਰ ਮੈਨੂੰ ਪਲੀਜ਼ ਮੈਂ ਤੁਹਾਡੀ ਖਿਮਾ ਦੀ ਯਾਚਕ ਹਾਂ ਸਮਾਂ ਨਾ ਇਜਾਜ਼ਤ ਦਿੰਦਾ ਹੋਇਆ ਮੈਂ ਤੁਹਾਡੇ ਤੋਂ ਹਾਂਜੀ ਪਲੀਜ਼ ਪਲੀਜ਼ ਮੈਂ ਇੱਕ ਬੇਨਤੀ ਕਰੂੰਗਾ ਆਡੀਅੰਸ ਕਹਿੰਦੇ ਤਦ ਤੱਕ ਪਿਆਰ ਨਾਲ ਪਿਆਰ ਨਾ ਕਰੋ ਤਦ ਤੱਕ ਪਿਆਰ ਨਾਲ ਪਿਆਰ ਨਾ ਕਰੋ ਜਦ ਤੱਕ ਤੁਹਾਡੇ ਨਾਲ ਪਿਆਰ ਨਾ ਕਰੇ ਜਦ ਪਿਆਰ ਤੁਹਾਡੇ ਨਾਲ ਪਿਆਰ ਕਰੇ ਤਦ ਪਿਆਰ ਨੂੰ ਇੰਨਾ ਪਿਆਰ ਕਰੋ ਕਿ ਪਿਆਰ ਹੋਰ ਕਿਸੇ ਨੂੰ ਤਾਰ ਹੀ ਨਾ ਸਕੇ ਧੰਨਵਾਦ ਜੀ ਵਾਹ ਵਾਹ ਜ਼ੋਰਦਾਰ ਤਾੜੀਆਂ ਸ਼ਾਗਿਰਦ ਹੈ ਪਿੰਕੀ ਬਲਕਾਰ ਸਿੱਧੂ ਜੀ ਦੀ ਸੋ ਉਹ ਵੀ ਨਾਲ ਆਇਆ ਅਸੀਂ ਉਹਨਾਂ ਦੇ ਧੰਨਵਾਦੀ ਹਾਂ ਮੈਂ ਸਾਡੇ ਦਰਮਿਆਨ ਡਾਕਟਰ ਦਰਸ਼ਨ ਬੜੀ ਜੀ ਉਹਨਾਂ ਦੇ ਲਈ ਜ਼ੋਰਦਾਰ ਤਾੜੀਆਂ ਜਿਹਨਾਂ ਨੂੰ ਅੱਜ ਅਸੀਂ ਇੱਥੋਂ ਪੰਜਾਬੀ ਰੰਗ ਮੰਚ ਦਾ ਅਵਾਰਡ ਜਿਹੜਾ ਹੈ ਸਨਮਾਨ ਹੈ ਪ੍ਰਸਿੱਧ ਰੰਗ ਕਰਮੀ ਦਾ ਉਹ ਮੰਚ ਤੋਂ ਦੇਣਾ ਡਾਕਟਰ ਦਰਸ਼ਨ ਬੜੀ ਜੀ ਅਤੇ ਆਡੀਅੰਸ ਨੂੰ ਬੇਨਤੀ ਕਰੂੰਗਾ ਕਿ ਸਾਡੇ ਦੂਸਰੇ ਅੱਜ ਦੇ ਸਨਮਾਨਿਤ ਜੋੜੀ ਆਤਮਾ ਬੁੱਢੇ ਵਾਲੀ ਆ ਅਤੇ ਅਮਰ ਰੋਜੀ ਉਹ ਆ ਗਏ ਹੈ ਉਹਨਾਂ ਨੂੰ ਵੀ ਸਾਡੀਆਂ ਸਨਮਾਨਿਤ ਸ਼ਖਸੀਅਤਾਂ ਦੇ ਨਾਲ ਇਹ ਸਾਡੇ ਧੰਨ ਭਾਗ ਨੇ ਫਾਊਂਡੇਸ਼ਨ ਦੇ ਕਿ ਇਹਨਾਂ ਨੇ ਸਾਡੀ ਬੇਨਤੀ ਮੰਨੀ ਹੈ ਮੈਂ ਤਾਂ ਕਹਿੰਦਾ ਤੁਸੀਂ ਵੀ ਸਾਰੇ ਸਾਨੂੰ ਸਨਮਾਨ ਦੇਣ ਆਏ ਹੋ ਤੁਹਾਡਾ ਆਉਣਾ ਵੀ ਸਾਡੇ ਸਿਰ ਮੱਥੇ ਹੈ ਹਾਸਰਸ ਕਲਾਕਾਰ ਮਿਹਰ ਮਿੱਤਲ ਜੀ ਗੀਤਕਾਰ ਚੰਨ ਬਰਾਇਆ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸੋ ਸ਼ੁਕਰ ਗੁਜ਼ਾਰ ਹਾਂ ਉਸ ਪਰਮਾਤਮਾ ਦਾ ਜਿਹਨੇ ਮੈਨੂੰ ਆਵਾਜ਼ ਬਖਸ਼ੀ ਸੋ ਉਸ ਤੋਂ ਬਾਅਦ ਤੁਹਾਡਾ ਸਾਰਿਆਂ ਦਾ ਜੇ ਅੱਜ ਦੇਸ਼ਾਂ ਵਿਦੇਸ਼ਾਂ ਦੇ ਘੁੰਮਣ ਯੋਗ ਹੋਇਆ ਸਭ ਤੁਹਾਡੇ ਪਿਆਰ ਦੀ ਬਦੌਲਤ ਹੋਇਆ ਜੀ ਇੱਕ ਵਾਰ ਆਪਣੇ ਨਾਂ ਤੇ ਤਾੜੀ ਲਾ ਦਿਓ ਧੰਨਵਾਦ ਜੀ ਸੋ ਮੈਂ ਸ਼ੁਕਰ ਗੁਜ਼ਾਰ ਹਾਂ ਸਾਡੇ ਸੁਖਦੇਵ ਢੀਂਡਸਾ ਜੀ ਦੇ ਕਿਉਂਕਿ ਇਹਨਾਂ ਦੀ ਬਦੌਲਤ ਇੱਥੇ ਤੁਹਾਡੇ ਰੂਹ ਰੂਹ ਹੋਣ ਦਾ ਮੌਕਾ ਮਿਲਿਆ ਸੋ ਏਡਾ ਵਧੀਆ ਮੇਲਾ ਸਾਡੇ ਸਾਡੇ ਨਾਭੇ ਦੀ ਸ਼ਾਨ ਬਹੁਤ ਉੱਚੀ ਹੋ ਗਈ ਇਸ ਮੇਲੇ ਦੇ ਨਾਲ ਕਿਆ ਬਾਤ ਹੈ ਇੱਕ ਵਾਰ ਤਾੜੀ ਲਾ ਦਿਓ ਜੀ ਜ਼ੋਰਦਾਰ ਕਿਆ ਬਾਤ ਹਾਂਜੀ ਜਾਗ ਭਾਅ ਜੀ ਕਰੀਏ ਜੀ ਸ਼ੁਰੂ ਹਾਂਜੀ ਮੈਂ ਧੰਨਵਾਦੀ ਹਾਂ ਮੈਂ ਧੰਨਵਾਦੀ ਹਾਂ ਰੱਬ ਵਰਗੇ ਸਰੋਤਿਆਂ ਦਾ ਜਿਨ੍ਹਾਂ ਸਟੇਜ ਤੇ ਖੜਨ ਦੇ ਕਾਬਿਲ ਬਣਾ ਦਿੱਤਾ ਜੋ ਪੈਰਾਂ ਤੇ ਖੜਨ ਦੇ ਕਾਬਿਲ ਨਹੀਂ ਸੀ ਤੁਸੀਂ ਪਲਕਾਂ ਉੱਤੇ ਬਿਠਾ ਦਿੱਤਾ ਕਰਜ਼ਾ ਲਾ ਨਹੀਂ ਹੋਣਾ ਸਾਰੀ ਉਮਰ ਦਾਸ ਤੋਂ ਕੋਨੇ ਕੋਨੇ ਵਿੱਚ ਤੁਸੀਂ ਮੈਨੂੰ ਪਹੁੰਚਾ ਦਿੱਤਾ ਇੰਨਾ ਮਾਣ ਬਖਸ਼ਿਆ ਸੁਰਾਂ ਨੂੰ ਇੰਨਾ ਮਾਣ ਬਖਸ਼ਿਆ ਸੁਰਾਂ ਨੂੰ ਜਿਉਂਦੇ ਜੀ ਸਵਰਗ ਵਿਖਾ ਦਿੱਤਾ ਨਾ ਹੰਕਾਰ ਆਵੇ ਕਦੇ ਹੱਡੀਆਂ ਦੀ ਮੁੱਠ ਚੋਂ ਮੇਰੇ ਮਾਲਕਾ ਮੇਰੀ ਝੋਲੀ ਵਿੱਚ ਇੰਨਾ ਕੁਝ ਪਾ ਦਿੱਤਾ ਮੈਨੂੰ ਭੁੱਲੀ ਪਛਾਣ ਹਰੀ ਆਪਣੇ ਆਪ ਦੀ ਮੈਨੂੰ ਭੁੱਲੀ ਪਛਾਣ ਜੱਸੀ ਆਪਣੇ ਆਪ ਦੀ ਤੁਸੀਂ ਸਾਰਥੀ ਚੋਂ ਸਾਰਥੀ ਵਿਖਾ ਦਿੱਤਾ ਇਹ ਕਿਰਪਾ ਮੇਰੀ ਮਾਂ ਦੀ ਕਿਰਪਾ ਜਿਹਨੇ ਇੰਨਾ ਦੁੱਖ ਹੰਡਾਇਆ ਇਹ ਕਿਰਪਾ ਉਹ ਸਤਿਗੁਰ ਦੀ ਕਿਰਪਾ ਜਿਹਨੇ ਯਾਰਾਂ ਦੇ ਲੜ ਲਾਇਆ ਇਹ ਕਿਰਪਾ ਯਾਰਾਂ ਦੀ ਕਿਰਪਾ ਉਹ ਜਿਹਨਾਂ ਡੁੱਬਦਾ ਯਾਰ ਬਚਾਇਆ ਇੱਕ ਵਾਰ ਆਪਣੇ ਨਾਂ ਤੇ ਤਾੜੀ ਲਾ ਦੇ ਸਰਦਾਰ ਜਸੋ ਸਿੰਘ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਜੀ ਜਿਹਨਾਂ ਨੇ ਇੱਥੇ ਸਾਨੂੰ ਗਾਉਣ ਦਾ ਮੌਕਾ ਦਿੱਤਾ ਹਾਂਜੀ ਮੇਰੀ ਐਲਬਮ ਆਈ ਸੀ ਟੀ ਸੀਰੀਜ਼ ਦੇ ਵਿੱਚ ਦੋ ਐਲਬਮ ਆਈਆਂ ਛੱਲਾ ਇਨ ਚੰਡੀਗੜ੍ਹ ਦੇ ਚੰਡੀਗੜ੍ਹ ਫੀਵਰ ਪਿੰਡ ਦੇ ਮੁੰਡਿਆਂ ਨੇ ਗੱਲ ਚੱਕ ਲਈ ਜੀ ਮੁੰਡਾ ਚੰਡੀਗੜ੍ਹ ਜਾਵੇ ਸਿਰ ਤੇ ਪੈ ਕੇ ਰੱਖ ਨੱਚਣਾ ਸ਼ੌਕ ਪੰਜਾਬੀ ਦਾ ਛੱਲੇ ਕੀਤੀਆਂ ਬਾਰਾਂ ਮਾਰਦਾ ਪੁੱਠੀਆਂ ਛਾਲ ਤਾਂ ਉਹ ਮੋਟਰ ਤੇ ਜਾ ਕੇ ਜੀਜਿਆ ਬੜਾ ਲੱਗਦਾ ਹੈ ਜਿੰਨਾ ਚਿਰ ਰਹੇ ਪਟਿਆਲੇ ਨਾਲ ਟੱਚ ਉਹਨਾਂ ਚਿਰ ਮੈਂ ਤਰ੍ਹਾਂ ਦੀ ਗੱਲ ਰਹੀ ਵਾ ਕਿਉਂਕਿ ਇਹ ਸਾਰੇ ਤੁਸੀਂ ਸੁਣੇ ਹੋਣੇ ਕੁਛ ਨਵੀਂ ਚੀਜ਼ ਪੇਸ਼ ਕਰਨ ਲੱਗਿਆ ਜੀ ਇੱਕ ਅਸੀਂ ਫੇਸਬੁੱਕ ਸਾਰੇ ਜਾਣੇ ਯੂਜ਼ ਕਰਦੇ ਹੋਣੇ
ਕਿਉਂਕਿ ਅੱਜ ਕੱਲ੍ਹ ਇੱਕ ਫੇਸਬੁੱਕ ਹੈ ਸਾਰਿਆਂ ਨਾਲ ਇਨ ਟੱਚ ਰਹਿਣ ਦਾ ਬਹੁਤ ਵੱਡਾ ਸਾਧਨ ਬਣਿਆ ਹੋਇਆ ਸੋ ਇੱਕ ਫੇਸਬੁੱਕ ਦੀ ਸਟੋਰੀ ਸੁਣਾਉਣ ਲੱਗਿਆ ਜੀ ਜਿਹੜੇ ਆਉਣ ਵਾਲੇ ਨਵੰਬਰ ਦੇ ਵਿੱਚ ਸਾਡੀ ਐਲਬਮ ਰਿਲੀਜ਼ ਹੋਣ ਲੱਗੀ ਹੈ ਕਿਉਂਕਿ ਪੁਰਾਣੇ ਸਾਰੇ ਸੁਣੇ ਹੋਏ ਨਵੇਂ ਸੁਣਾਉਂਗਾ ਜੀ ਉਹ ਜੱਟਾਂ ਦਾ ਸੀ ਮੁੰਡਾ ਲਾਲਿਆਂ ਦੀ ਕੁੜੀ ਸੀ ਫੇਸਬੁੱਕ ਉੱਤੇ ਯਾਰੋ ਧਾਰ ਜੁੜੀ ਸੀ ਉਹ ਮੁੰਡਾ ਦਸ ਪਾਸ ਕੁੜੀ ਐਵੇਂ ਕਰਦੀ ਪੇਂਡੂ ਜੱਟ ਦੀ ਗਿਰਾਲੀ ਦੇਖੋ ਸ਼ਹਿਰ ਅੜ ਗਈ ਉਹ ਪਹਿਲਾਂ ਤਾਂ ਦੋਵੇਂ ਰਹੇ ਚੈਟ ਕਰਦੇ ਹੌਲੀ ਹੌਲੀ ਫੇਰ ਚੱਕ ਦਿੱਤੇ ਪਰਦੇ ਇੱਕ ਦਿਨ ਸੀ ਸੀਡੀ ਚ ਡੇਟ ਰੱਖ ਲਈ ਉਹ ਮੁੰਡੇ ਨੇ ਵੀ ਘਰ ਤੋਂ ਸਫਾਰੀ ਚੱਕ ਲਈ ਕੁੜੀ ਕਹਿੰਦੀ ਅਸੀਂ ਕਿਹੜਾ ਮਾਰੇ ਮਰਦੇ ਨੌਕਰ ਨੂੰ ਕਹਿੰਦੀ ਨੈਨੋ ਸਾਫ ਕਰਦੇ ਉਹ ਕੁੜੀ ਨੇ ਤਾਂ ਜੀਨ ਨਾਲ ਟੌਪ ਪਾਇਆ ਸੀ ਮੁੰਡੇ ਨੇ ਵੀ ਨਵਾਂ ਕੁੜਤਾ ਸਵਾਇਆ ਸੀ ਕੁੜੀ ਨੇ ਸੀ ਹਾਥੀ ਆਈ ਫੋਨ ਚੱਕਿਆ ਮੁੰਡੇ ਨੇ ਸੀ ਟੱਪ ਪੱਤੀ ਪੋਲ ਰੱਖਿਆ ਜੈਕੀ ਜਿਹੇ ਬਣ ਦੋਵੇਂ ਘਰੋਂ ਚੱਲ ਪਏ ਯਾਰੋ ਵੱਖਰੇ ਨਜ਼ਾਰੇ ਸੀਗੇ ਉਸ ਪਲ ਦੇ ਇੱਕ ਦੂਜੇ ਦੇ ਉਹ ਆ ਕੇ ਮੂਹਰੇ ਬੈਠ ਗਏ ਹਰ ਸਾਦਾ ਇਹ ਜੋੜਾ ਲੋਕੀ ਰਹਿ ਗਏ ਦੇਖਦੇ ਉਹ ਕੁੜੀ ਆਖੇ ਚਿੱਟਾ ਤੇਰੇ ਉੱਤੇ ਮਰ ਗਈ ਤੇਰੀ ਦੇਸੀ ਲੋਕੀ ਪ੍ਰੈਸ ਕਰ ਗਈ ਕਹਿੰਦੀ ਹੁਣ ਮਸਲੇ ਦਾ ਕੱਟ ਹੱਲ ਵੇ ਯਾ ਲੈ ਲੈ ਨਵਾਂ ਯੱਕ ਚੈਰੀ ਚੱਲ ਵੇ ਉਹ ਪਰੀਆਂ ਤੋਂ ਸੋਹਣੀ ਲਾਈ ਜਾਂਦੀ ਐਂਡ ਸੀ ਇਹੀ ਆ ਵਿਆਉਣੀ ਜੱਟ ਦੀ ਵੀ ਹੈਂਡ ਸੀ ਬਾਹੋਂ ਪਰ ਮੁੰਡਾ ਉਹਨੂੰ ਘਰ ਲੈ ਗਿਆ ਨੀ ਮੈਂ ਦੇਖ ਲਊਂਗਾ ਆਪੇ ਇੱਕ ਠੋਕ ਕਹਿ ਗਿਆ ਜਾਂਦਿਆਂ ਨੂੰ ਮਾਂ ਨੇ ਵੀ ਪਾਣੀ ਵਾਰਤਾ ਤਾਜ ਦੂਜ ਵਾਲਾ ਬਰਕਾਈ ਪਾੜਤਾ ਕੁੜੀ ਨੇ ਵੀ ਸਹੁਰੇ ਘਰ ਮੋਹ ਪਾ ਲਿਆ ਨਾ ਪਿੱਛੇ ਬਾਈ ਜੀ ਉਹਨੇ ਢਿੱਲੋਂ ਲਾ ਲਿਆ ਇਹ ਕਿੱਸਾ ਯਾਰੋ ਤੁਹਾਨੂੰ ਤਾਂ ਮੈਂ ਦੱਸਿਆ ਇਹ ਕਿੱਸਾ ਯਾਰੋ ਤੁਹਾਨੂੰ ਤਾਂ ਮੈਂ ਦੱਸਿਆ ਕਿਉਂਕਿ ਜਾਤਾਂ ਪਾਤਾਂ ਵਿੱਚ ਕੁਝ ਵੀ ਨੀ ਰੱਖਿਆ ਯਾਰੋ ਜਾਤਾਂ ਪਾਤਾਂ ਵਿੱਚ ਕੁਝ ਵੀ ਨੀ ਰੱਖਿਆ ਜਾਤਾਂ ਪਾਤਾਂ ਵਿੱਚ ਕੁਝ ਵੀ ਨੀ ਰੱਖਿਆ ਲਓ ਜੀ ਅਗਲਾ ਗਾਣਾ ਕਿਹੜਾ ਆਉਣ ਵਾਲਾ ਜੀ ਹਾਂਜੀ ਕਰੀਏ ਜੀ ਲਓ ਜੀ ਗੱਲ ਕਰਨ ਲੱਗੇ ਇੱਕ ਵਿਚਾਰੇ ਦੇਸੀ ਜੇ ਮੁੰਡੇ ਦੀ ਜਿਹੜਾ ਆਪਣੀ ਜ਼ਮੀਨ ਵੇਚ ਕੇ ਬਾਹਰ ਜਾਣ ਦੀ ਤਿਆਰੀ ਕਰਦਾ ਅੱਠਾਂ ਲੜਦੀਆਂ ਜਦੋਂ ਕੁੜੀ ਦੇ ਨਾਲ ਫਿਰ ਅੱਗੋਂ ਬਣਦਾ ਕੀ ਹੈ ਸੁਣ ਕੇ ਜਰਾ ਸਾਥੀ ਕੇ ਕਹਿੰਦਾ ਕੀ ਹੈ ਮੇਰੇ ਵੀਰ ਰਮਜਾਨ ਸ਼ਬਾਰ ਦਾ ਲਿਖਿਆ ਗਾਣਾ ਉਹ ਤੈਨੂੰ ਵੇਵ ਕਦੇ ਪੀਵੀਆਰ ਫਿਲਮਾਂ ਦਿਖਾਈਆਂ ਟੌਪ ਦੇ ਬ੍ਰਾਂਡਾਂ ਦੀਆਂ ਸ਼ੋਪਿੰਗਾਂ ਕਰਾਈਆਂ ਤੈਨੂੰ ਵੇਵ ਕਦੇ ਪੀਵੀਆਰ ਫਿਲਮਾਂ ਦਿਖਾਈਆਂ ਟੌਪ ਦੇ ਬ੍ਰਾਂਡਾਂ ਦੀਆਂ ਸ਼ੋਪਿੰਗਾਂ ਕਰਾਈਆਂ ਸੱਚਾ ਪਿਆਰ ਨੀ ਹਜਮ ਤੈਨੂੰ ਆਇਆ ਨੀ ਯਾਰਾਂ ਨੇ ਜ਼ਮੀਨ ਵੇਚ ਕੇ ਹਰ ਨਖਰੇ ਤੇਰੇ ਦਾ ਮੁੱਲ ਪਾਇਆ ਨੀ ਯਾਰਾਂ ਨੇ ਜ਼ਮੀਨ ਵੇਚ ਕੇ
ਤੇਆ ਅੱਖਾਂ ਨੀਲੀਆਂ ਦਾ ਦੇਖਣਾ ਸ਼ੌਪਿੰਗ ਤੇਰੀ ਲਈ ਪੈ ਗਿਆ ਆਈਫੋਨ ਵੇਚਣਾ ਪੱਲੇ ਪੈ ਗਈ ਫਕੀਰੀ ਵੇਖੀ ਗਲਦੀ ਜੰਜੀਰੀਪੈਗੀ ਫਕੀਰੀ ਵੇਚੀ ਗਲਦੀ ਜੰਜੀਰੀ ਸਾਫਾ ਹੁਣ ਤੱਕ ਗਲ ਚੋਂ ਨੀ ਲਾਇਆ ਨੀ ਯਾਰਾਂ ਨੇ ਜ਼ਮੀਨ ਵੇਚ ਗਏ ਹਰ ਨਖ ਦੇ ਤੇਰੇ ਦਮ ਲਪਾਇਆ ਨੀ ਯਾਰਾਂ ਨੇ ਜ਼ਮੀਨ ਵੇਚ ਗਏ
ਕੇ ਬਾਰ ਕੁਝ ਇੱਥੇ ਲੰਘ ਕੇ ਕੰਮੀ ਚੱਲਦੀ ਜਿਹੜੀ ਸੀ ਛੱਲੀ ਉਹ ਵੀ ਉਹਨੂੰ ਛੱਡ ਕੇ ਚੱਲੀ ਚੱਲਾ ਹੋਰ ਦੁੱਖ ਨਾ ਸਹਿੰਦਾ ਘਰੇ ਫੋਨ ਕਰਕੇ ਕਹਿੰਦਾ ਇੱਥੋਂ ਬਾਪੂ ਲੈ ਜਾ ਖੇਤੀ ਮੈਂ ਪਿੰਡ ਅੱਗ ਕਰ ਲੂੰ ਖੇਤੀ ਜੇ ਕੁੜੀਆਂ ਰਹਿੰਦੀਆਂ ਗੁੱਡੀਆਂ ਚੜੀਆਂ ਨਸ਼ੇ ਨੂੰ ਮੂੰਹ ਨਾ ਜੇ ਲਾਉਂਦਾ ਦਰਦ ਇਹ ਦਿਨ ਨਾ ਦਿਖਾਉਂਦਾ ਖੁੱਲੇ ਜੇ ਟਾਈਮ 'ਚ ਫੇਰ ਲਾਵਾਂਗੇ ਕਿਸੇ ਦਿਨ ਕਿਉਂਕਿ ਸਾਡੇ ਕਲਾਕਾਰ ਸਾਰੇ ਭਰਾ ਜਿੰਨੇ ਵੀ ਸਾਰੇ ਦੂਰੋਂ ਨੇੜੇ ਆਏ ਆ ਸਾਡੇ ਨਾਭੇ ਸ਼ਹਿਰ ਵੱਲੋਂ ਮੈਂ ਸਾਰਿਆਂ ਨੂੰ ਤਹਿ ਦਿਲੋਂ ਜੀਆਂ ਨੂੰ ਕਰਦਾ ਸੋ ਸਾਰਿਆਂ ਨੇ ਟਾਈਮ ਲੈਣਾ ਮੈਂ ਤਾਂ ਤੁਹਾਡਾ ਕਰਦਾ ਹੀ ਹਾਂ ਜੀ ਜਦ ਮਰਜ਼ੀ ਇਕਬਾਲ ਸੋ ਥੈਂਕ ਯੂ ਸੋ ਮਚ ਬਾਕੀ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਗੱਲਾਂ 'ਚ ਰੱਖੇ ਜੋ ਬੋਲੋ ਸੋਨਿਆ ਬਹੁਤ ਧੰਨਵਾਦ ਗੁਰਦਾਸ ਮਾਨ ਜੀ ਉਹਨਾਂ ਤੋਂ ਲੈ ਕੇ ਕਿਉਂਕਿ ਜਾ ਰਹੇ ਆ ਐਸੇ ਕਲਾਕਾਰ ਥੋੜ੍ਹੇ ਦਿਨ ਹੋਏ ਤੁਹਾਨੂੰ ਪਤਾ ਹੈ ਸਾਡੇ ਹਾਕਮ ਸੂਫੀ ਜੀ ਚਲੇ ਗਏ ਆ ਵਿਦਾਈ ਲੈ ਕੇ ਬਰਕਤ ਸਿੱਧੂ ਬਹੁਤ ਵੱਡਾ ਕਲਾਕਾਰ ਦਾ ਨਾਂ ਹੈ ਸੋ ਮੈਂ ਉਹਨਾਂ ਨੂੰ ਦੋ ਮਿੰਟ ਲਈ ਬੇਨਤੀ ਕਰੂੰਗਾ ਕਿ ਦੋ ਮਿੰਟ 'ਚ ਕਿਉਂਕਿ ਇਹ ਕੁਝ ਸਮੁੰਦਰ ਬੰਦ ਕਰਨ ਦੀ ਸਮਰੱਥਾ ਰੱਖਦੇ ਆ ਐਡੇ ਵੱਡੇ ਕਲਾਕਾਰ ਨਹੀਂ ਨਹੀਂ ਮੈਂ ਤਾਂ ਆਪ ਕਹਿ ਰਿਹਾ ਜੀ ਮੈਂ ਤਾਂ ਆਪ ਸੋਰੀ ਫੀਲ ਕਰਦਾ ਕਿ ਐਡਾ ਵੱਡਾ ਕਲਾਕਾਰ ਤੁਹਾਡੇ ਮਾਣ ਹੈ ਸਾਨੂੰ ਲੱਭਿਆ ਸ਼ੁਕਰ ਮਾਲਾ ਕਰੀ ਨਾਭੇ ਦੀ ਨਾਜ਼ਰੀਨ ਧਰਤੀ ਤੇ ਅੱਛੇ ਅੱਛੇ ਫਨਕਾਰ ਕਲਾਕਾਰ ਤਸ਼ਰੀਫ ਫਰਮਾਨ ਨੇ ਮੈਂ ਇੱਕ ਸੂਫੀਆਨਾ ਕਲਾਮ ਅਕਸਰ ਤੁਸੀਂ ਸੁਣਦੇ ਰਹਿੰਦੇ ਹੋ ਉਹ ਤੁਹਾਡੀ ਨਜ਼ਰ ਸਰੋਤਿਆਂ ਦੀ ਨਜ਼ਰ ਕਰਨ ਜਾ ਰਿਹਾ ਰੱਬਾ ਮੇਰੇ ਹਾਲ ਦਾ ਮਹਿਰਮ ਤੂੰ ਉੱਥੇ ਵੱਸਦਾ ਨਹੀਂ ਜਿੱਥੇ ਦੱਸਦਾ ਏ ਉੱਥੇ ਵੱਸਦਾ ਨਹੀਂ ਚਾਰ ਸੌ ਵੀਹ ਵਾਲੀ ਪਾਤ ਹੋ ਗਈ ਅਸੀਂ ਮਿਲਣਗੇ ਵਿੱਚ ਕਾਬੇ ਉਹਦੀ ਉੱਥੇ ਵੀ ਨਹੀਂ ਮੁਲਾਕਾਤ ਹੋਈ ਕਾਬਾ ਤੇ ਮੰਦਰ ਮਸੀਤ ਖਾਲੀ ਮੁੱਲਾ ਕਾਜ਼ੀਆਂ ਲਈ ਖਾਲੀ ਰਾਤ ਆ ਗਈ ਜਦੋਂ ਲੱਭਿਆ ਆਪਣੇ ਘਰ ਲੱਭਿਆ ਮਿਹਰਬਾਨ ਜਦ ਮੁਰਸ਼ਿਦ ਦੀ ਜ਼ਾਤ ਹੋ ਗਈ ਮਹਿਰਮ ਤੂੰ
ਰਾਜ਼ੀ ਜੇ ਸੋਹਣਾ ਮੇਰੇ ਦੁੱਖ ਵਿੱਚ ਰਾਜ਼ੀ ਮੈਂ ਸੁੱਖ ਨੂੰ ਚੁੱਲੇ ਦਾ ਸਿੰਘ ਜੀ ਨਾਭਾ ਤੋਂ ਨਾਜ਼ਰੀਨ ਧਰਤੀ ਤੋਂ ਤਸ਼ਰੀਫ ਫਰਮਾਨ ਨੇ ਇਨਾਮ ਦੇ ਰਹੇ ਨੇ ਬਹੁਤ ਮਸ਼ਕੂਰ ਆ ਧੰਨਵਾਦੀ ਆ ਜਿੰਨਾ ਆਪਣੇ ਆਪ ਨੂੰ ਜਾਣ ਲਿਆ ਉਹ ਜੱਗ ਤੋਂ ਜੁਦਾ ਹੋ ਜਾਂਦੇ ਜਿੰਨਾ ਮੁਰਸ਼ਦ ਨੂੰ ਰੱਬ ਜਾਣ ਲਿਆ ਉਹ ਬੰਦਿਆਂ ਖੁਦਾ ਹੋ ਜਾਂਦੇ ਨੇ ਹੋਰ ਪਾ ਮੇਰੇ ਹੋਲਾ ਮੇਰੇ ਹਾਲ ਦਾ ਮਹਿਰ ਮਤੂਪਾ ਮੇਰੇ ਹਾਲ ਦਾ ਮਹਿਰ ਮਤੂ ਕਲਭੂਤ ਬਣਾ ਕੇ ਵਿੱਚ ਵੜ ਪੈਨੋ ਆਪੇ ਮਿੱਟੀ ਦਾ ਕਲਭੂਤ ਬਣਾ ਕੇ ਵਿੱਚ ਵੜ ਪੈਨੋ ਆਪੇ ਆਪ ਲਿਆਵੇ ਆਪ ਲਜਾਵੇ ਆਪੇ ਕਰੇ ਸਿਆਪੇ ਆਪ ਲਿਆਵੇ ਆਪ ਲਜਾਵੇ ਆਪ ਕਰੇ ਸਿਆਪੇ ਆਪੇ ਧੀਆਂ ਆਪੇ ਪੁੱਤਰ ਆਪੇ ਬਣਦਾ ਮਾਪੇ ਆਪੇ ਧੀਆਂ ਆਪੇ ਪੁੱਤਰ ਆਪੇ ਬਣਦਾ ਮਾਪੇ ਜਦ ਪੁਰਸ਼ ਮਿਲ ਜਾ ਮੁੱਕ ਜਾ ਸੱਚ ਸਿਆਪੇ ਮੌਲਾ ਮੇਰੇ ਰੱਬਾ ਮੇਰੇ ਹਾਲ ਦਾ ਮਹਿਰ ਮਤੂ ਮੌਲਾ ਮੇਰੇ ਹਰਦਾਸ ਸਿੰਘ ਜੀ ਬੁਲਾਰੇ ਮੇਲਾ ਵੱਲੋਂ ਕੁਛ ਇਨਾਮ ਆਏ ਨੇ ਸੱਜਣਾ ਦੋਸਤਾਂ ਨੇ ਦਿਲ ਸਾਂਝੇ ਕੀਤੇ ਨੇ ਬਹੁਤ ਮਿਹਰਬਾਨੀ ਧੰਨਵਾਦ ਸਿੱਧੂ ਜੀ ਦਾ ਉਹਨਾਂ ਲਈ ਜ਼ੋਰਦਾਰ ਤਾੜੀਆਂ ਕੁਛ ਗੱਲਾਂ ਉਸ ਅਨਾਊਂਸਮੈਂਟ ਹੁਕਮ ਹੋਇਆ ਕਿ ਉਹ ਲਾਈਨ ਇੱਕ ਸ਼ੇਰ ਦੀ ਸੁਣਾਈ ਜਾਵੇ ਲਓ ਗੌਰ ਫਰਮਾਨ ਮਿੱਟੀ ਦਾ ਕਲਬੂਤ ਬਣਾ ਕੇ ਉਹ ਵਿਚੋੜ ਮੈਨੂੰ ਆਪੇ ਆਪੇ ਧੀਆਂ ਆਪੇ ਪੁੱਤਰ ਆਪੇ ਬਣਦਾ ਮਾਪੇ ਆਪ ਲਿਆਵੇ ਆਪ ਲਿਜਾਵੇ ਆਪੇ ਕਰੇ ਸਿਆਪੇ ਪੁੱਲੇ ਸ਼ਾਹ ਜਦ ਮੁਰਸ਼ਦ ਮਿਲ ਜਾ ਪੁੱਲੇ ਸ਼ਾਹ ਜਦ ਮੁਰਸ਼ਦ ਮਿਲ ਜਾ ਮੁੱਕ ਜਾ ਸਭ ਸਿਆਪੇ ਮੌਲਾ ਮੇਰੇ ਹਾਲ ਦਾ ਮਹਿਰ ਮਤੂ ਰੱਬਾ ਮੇਰੇ ਮਹਿਰ ਮਤੂ ਰੱਬਾ ਮੇਰੇ ਹਾਲ ਦਾ ਮਹਿਰ ਮਤੂ
ਬਹੁਤ ਧੰਨਵਾਦ ਸੁਖਜਿੰਦਰ ਗੁੱਡੂ ਤੇ ਮੈਂ ਕਹਿ ਰਿਹਾ ਸੀ ਦੇਸਾਂ ਵਿਦੇਸਾਂ ਚੱਲ ਰਿਹਾ ਮੇਲਾ ਇਸ ਕਰਕੇ ਐਨਆਰਆਈ ਦੀ ਸਾਨੂੰ ਬਹੁਤ ਜ਼ਿਆਦਾ ਸਪੋਰਟ ਮਿਲ ਰਹੀ ਹੈ ਸਰਦਾਰ ਜਸਵੰਤ ਸਿੰਘ ਜੀ ਗਰੇਵਾਲ ਡੋਮੀਨੋਜ਼ ਪੀਜ਼ਾ ਦੇ ਮਾਲਕ ਇੰਗਲੈਂਡ ਤੋਂ ਡੋਮੀਨੋਜ਼ ਪੀਜ਼ਾ ਆਪਾਂ ਨੂੰ ਪਤਾ ਨਹੀਂ ਕਿਉਂਕਿ ਅਸੀਂ ਤਾਂ ਪੀਜ਼ਾ ਅਜੇ ਸਾਡੇ ਲਈ ਸ਼ੁਰੂਆਤ ਹੈ ਪਰ ਜਿਹੜੇ ਸਾਡੇ ਬੱਚੇ ਵਿਦੇਸਾਂ 'ਚ ਬੈਠੇ ਹੈ ਉਹ ਦੱਸਦੇ ਹੈ ਕਿ ਅਸੀਂ ਤਾਂ ਜੀਂਦੇ ਹੁਣ ਇਹਨਾਂ ਚੀਜ਼ਾਂ 'ਤੇ ਹਾਂ ਡੋਮੀਨੋਜ਼ ਪੀਜ਼ਾ ਦੇ ਮਾਲਕ ਇੰਗਲੈਂਡ ਤੋਂ ਜੋ ਟਰੱਸਟੀ ਨੇ ਜੱਸੋਵਾਲ ਚੈਰੀਟੇਬਲ ਟਰੱਸਟ ਦੇ ਵਿਸ਼ੇਸ਼ ਤੌਰ 'ਤੇ ਇੰਗਲੈਂਡ ਤੋਂ ਅੱਜ ਸਾਡੇ ਦਰਮਿਆਨ ਸ਼ਮੂਲੀਅਤ ਕੀਤੀ ਹੈ ਕਿਹਨਾਂ ਸ਼ਬਦਾਂ ਨਾਲ ਧੰਨਵਾਦ ਕਰੀਏ ਇਸੇ ਸ਼ਖਸੀਅਤਾਂ ਦਾ ਇੰਗਲੈਂਡ ਤੋਂ ਆਉਣ ਜਾਣ ਦੀ ਗੱਲ ਹੀ ਕਰੀਏ ਤਾਂ ਵੱਡੀ ਹੋ ਜਾਂਦੀ ਹੈ ਸਰਦਾਰ ਜਸਵੰਤ ਸਿੰਘ ਜੀ ਗਰੇਵਾਲ ਉਹਨਾਂ ਨੂੰ ਜੀਓਆਈ ਨੂੰ ਆਖਦੇ ਹਾਂ ਅਤੇ ਇੱਕ ਸੂਚਨਾ ਹਰ ਕਲਾਕਾਰਾਂ ਦੇ ਲਈ ਜੱਸੋਵਾਲ ਸਾਹਿਬ ਨੇ ਇੱਕ ਬਹੁਤ ਵੱਡਾ ਹੋਰ ਪਰਉਪਕਾਰ ਕਰ ਦਿੱਤਾ ਗੀਤਕਾਰ ਸੰਗੀਤਕਾਰ ਐਕਟਰ ਮਾਡਲ ਕਮੇਡੀਅਨ ਸਟੋਰੀ ਰਾਈਟਰ ਡਾਇਰੈਕਟਰ ਇਹ ਸਾਰਿਆਂ ਲਈ ਇੱਕ ਜੱਸੋਵਾਲ ਸਾਹਿਬ ਨੇ ਅੱਜ ਵੈਬਸਾਈਟ ਲਾਂਚ ਕੀਤੀ ਹੈ ਜੋ ਫਰੀ ਸੇਵਾ ਕਰੇਗੀ www.gin.com ਪਰ ਸੌਖਾ ਨਾਂ ਹੈ www.gin.com ਜਸਵੰਤ ਸਿੰਘ ਜੱਸੋਵਾਲ ਇੰਸਪੈਕਟਰ ਨਿਰਮਲ ਜੋੜਾ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਚੰਦ ਲਾਈਨਾਂ ਤੁਹਾਡੇ ਵਿੱਚ ਰੱਖਣ ਲੱਗਿਆ ਅਗਰ ਚੰਗੀਆਂ ਲੱਗੀਆਂ ਤਾਂ ਤਾੜੀ ਮਾਰ ਦਿਓ ਹੋ ਜਿਹੜੇ ਘਰ ਵਿੱਚ ਵੱਡਿਆਂ ਦਾ ਸਤਿਕਾਰ ਨਹੀਂ ਹੁੰਦਾ ਹੋ ਜਿਹੜੇ ਘਰ ਵਿੱਚ ਵੱਡਿਆਂ ਦਾ ਸਤਿਕਾਰ ਨਹੀਂ ਹੁੰਦਾ ਉਹ ਘਰ ਦਾ ਬੇੜਾ ਕਦੇ ਵੀ ਪਾਰ ਨਹੀਂ ਹੁੰਦਾ ਜਿਹੜਾ ਬੰਦਾ ਆਪਣੀ ਆਕੜ ਦੇ ਵਿੱਚ ਰਹਿੰਦਾ ਏ ਉਹ ਬੰਦੇ ਦਾ ਜੱਗ ਤੇ ਕੋਈ ਦਿਲਦਾਰ ਨਹੀਂ ਹੁੰਦਾ ਹੁਣ ਜਿੱਦਾਂ ਇੱਥੇ ਲੱਖਾਂ ਆਸ਼ਿਕ ਵਸਦੇ ਨੇ ਹੁਣ ਜਿੱਦਾਂ ਇੱਥੇ ਲੱਖਾਂ ਆਸ਼ਿਕ ਵਸਦੇ ਨੇ ਪਰ ਹੀਰ ਰਾਂਝੇ ਦੇ ਵਾਂਗੂ ਕਿਸੇ ਤੋਂ ਪਿਆਰ ਨਹੀਂ ਹੁੰਦਾ ਜਿਹੜੇ ਦੇਸ਼ ਦੇ ਲੀਡਰ ਸਾਫ ਦਿਲਾਂ ਦੇ ਹੁੰਦੇ ਨੇ ਉੱਥੇ ਕਹਿੰਦੇ ਕੋਈ ਬੇਰੁਜ਼ਗਾਰ ਨਹੀਂ ਹੁੰਦਾ ਹੋ ਧਰਮੀ ਤੁੰਗਾ ਤੂੰ ਲਿਖਣਾ ਚੱਜ ਦਾ ਲਿਖਿਆ ਕਈ ਕੱਚਾ ਪਿੱਲਾ ਲਿਖ ਕੇ ਕੋਈ ਗੀਤਕਾਰ ਨਹੀਂ ਹੁੰਦਾ ਉਸ ਪੰਜਾਬ ਦੀ ਗੱਲ ਜਿਹੜੇ ਪੰਜਾਬ ਨੂੰ ਅਸੀਂ ਵਿਸਾਰ ਚੁੱਕੇ ਹਾਂ ਜੋ ਸਾਡੇ ਪੰਜਾਬ ਦੇ ਸੱਭਿਆਚਾਰ ਦੇ ਨਾਲ ਰਿਲੇਟਡ ਗੱਲਾਂ ਉੱਚੇ ਦਰਵਾਜ਼ੇ ਖੁੱਲੇ ਵਿਹੜੇ ਪੀਣ ਲਈ ਲੱਸੀ ਮੱਖਣ ਦੇ ਪੈਣੇ ਸਾਡੇ ਸੋਹਣੇ ਪੰਜਾਬ ਦੀ ਮਿੱਤਰੋ ਇਹੋ ਨਿਸ਼ਾਨੀ ਹੋਏ ਸਾਡੇ ਸੋਹਣੇ ਪੰਜਾਬ ਦੀ ਮਿੱਤਰੋ ਇਹੋ ਨਿਸ਼ਾਨੀ ਹੋਏ ਹੋ ਮਿੱਤਰੋ ਇਹੋ ਨਿਸ਼ਾਨੀ ਹੋਏ
ਹੀ ਮੱਖਣੇ ਬਥੇਰੇ ਧਰ ਦਿਓ ਗੁੱਡੂ ਜੀ ਦਾ ਤੇ ਇੱਕ ਕੈਸਟ ਰਿਲੀਜ਼ ਹੋ ਜਾਣੀ ਆ ਸਾਡੀ ਅਗਲੀ ਕਲਾਕਾਰ ਕਮਲ ਬਹਾਰ ਦੇ ਨੀਚੇ ਸਾਡੇ ਬਾਬੂ ਜੱਸੋਵਾਲ ਜੀ ਚਹਿਲ ਸਾਹਿਬ ਗਰੇਵਾਲ ਸਾਹਿਬ ਤੇ ਨਿਰਮਲ ਚੌੜਾ ਜੀ ਇਹ ਸਾਰੇ ਤੇ ਉਹਨਾਂ ਚਿਰ ਮੈਂ ਕੱਲ ਵਿਸਰ ਗਿਆ ਸੀ ਖਿਮਾ ਚਾਹੁੰਦਾ ਉਸ ਤੋਂ ਬਹੁਤ ਵੱਡਾ ਕਲਾਕਾਰ ਹੈ ਪੁਰਾਣਾ ਕਲਾਕਾਰ ਹੈ ਨਾਭੇ ਦਾ ਉਹ ਮੰਚ ਤੇ ਆ ਜੇ ਕਰਮਾ ਟੋਪਰ ਤੇ ਕੈਸਟ ਰਿਲੀਜ਼ ਹੋ ਜਾ ਰਹੀ ਹੈ ਉਹ ਕਲਾਕਾਰ ਕਮਲ ਬਹਾਰ ਕੈਸਟ ਦਾ ਨਾਮ ਹੈ ਬਾਬਰੀ ਵਾਕਈ ਕੱਲ ਜੋ ਸਟੇਜ ਪ੍ਰਦਰਸ਼ਨ ਇਸ ਲੜਕੀ ਨੇ ਕੀਤਾ ਉਹ ਬਾਬਰੀਆਂ ਵਾਲਾ ਹੀ ਸੀਗਾ ਕਿਉਂਕਿ ਬਾਬਰੇ ਹੋਏ ਤੋਂ ਬਿਨਾਂ ਕਲਾ ਦਾ ਪ੍ਰਦਰਸ਼ਨ ਨਹੀਂ ਹੋ ਸਕਦਾ ਬਾਬਰੇ ਹੋਣਾ ਪੈਂਦਾ ਕਾਂਲੇ ਹੋਣਾ ਪੈਂਦਾ ਜਨੂਨ 'ਚ ਆਉਣਾ ਪੈਂਦਾ ਤਾਂ ਕਿਤੇ ਕੋਈ ਕਲਾਕਾਰ ਕਲਾ ਦਾ ਪ੍ਰਦਰਸ਼ਨ ਕਰਨ ਜੋਗਾ ਹੁੰਦਾ ਮੰਚ 'ਤੇ ਆ ਜਾਣੇ ਜੀ ਅੱਜ ਦੇ ਸਾਡੇ ਸਾਰੇ ਜਿਹੜੇ ਕੈਸਟ ਰਿਲੀਜ਼ ਹੋਣੀ ਹੈ ਕਰਮਾ ਟੋਪਰ ਮੈਂ ਉਹਨੂੰ ਬੇਨਤੀ ਕਰਾਂਗਾ ਕਿ ਉਹ ਪਲੀਜ਼ ਬਿਨਾਂ ਦੇਰੀ ਤੋਂ ਮੰਚ 'ਤੇ ਆ ਜੇ ਕਮਲ ਬਹਾਰ ਤੋਂ ਪਹਿਲਾਂ ਇੱਕ ਗੀਤ ਅਸੀਂ ਉਹਦਾ ਸੁਣਨਾ ਬਹੁਤ ਜ਼ਰੂਰੀ ਹੈ ਬਹੁਤ ਡਿਮਾਂਡ ਹੈ ਤੇ ਮੈਨੂੰ ਪਤਾ ਹੈ ਕਿ ਉਹ ਭਾਵੇਂ ਸਮਾਂ ਹਾਂ ਕਰਮਾ ਜੀ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਸਾਡੇ ਸਨਮਾਨਿਤ ਸ਼ਖਸੀਅਤਾਂ ਮੰਚ ਤੋਂ ਨੀਚੇ ਜਾ ਰਹੀਆਂ ਤੇ ਕਰਮਾ ਟੋਪਰ ਤੇ ਨਾਲ ਹੀ ਕਮਲ ਬਹਾਰ ਨੂੰ ਕਹੂੰਗਾ ਕਿ ਮੰਚ ਤੇ ਆ ਜੇ ਅਸੀਂ ਅੱਜ ਉਹਨਾਂ ਦਾ ਇੱਕ ਗੀਤ ਹੋਰ ਸੁਣਨਾ ਹੈ ਕਮਲ ਬਹਾਰ ਕੱਲ ਦਾ ਜੋ ਪੈਂਡਿੰਗ ਸੀ ਤੁਹਾਡਾ ਵਿਚਾਲੇ ਗੀਤ ਉਹ ਅੱਜ ਅਸੀਂ ਪੂਰਾ ਕਰਵਾਉਣਾ ਕਰਮਾ ਟੋਪਰ ਹੈਲੋ ਪਰ ਅੱਜ ਕੁਝ ਮੇਰੇ ਵੀਰ ਫਰਮਾਇਸ਼ਾਂ ਕਰਦੇ ਸੀ ਕਹਿੰਦੇ ਚਲੋ ਮੈਂ ਇੱਕ ਸਥਾਈ ਜਾਂ ਅੰਤਰਾ ਗਾ ਕੇ ਹਾਜ਼ਰੀ ਲਵਾਉਣਾ ਬਾਕੀ ਤਾਂ ਮੈਂ ਕੱਲ੍ਹ ਲਵਾ ਦਿੱਤੀ ਹਾਜ਼ਰੀ ਹਾਂਜੀ ਤੁਹਾਡੀ ਕਿਰਪਾ ਦੇ ਨਾਲ ਟੋਪਰ ਟੇਪ ਨੂੰ ਤੁਸੀਂ ਬੜਾ ਪਿਆਰ ਦਿੱਤਾ ਟੋਪਰ 1 ਟੋਪਰ 2 ਦੇਸੀ ਜੱਟ ਤੇ ਲਓ ਜੀ ਸੁਣੋ ਸਰੋਂ ਦਾ ਸਾਗ ਜਿਹਦੇ ਕਰਕੇ ਬਾਈਆਂ ਨੇ ਕਿਹਾ ਵੀ ਅੱਜ ਸਰੋਂ ਦਾ ਸਾਗ ਸੁਣਾ ਦੇ ਕਿਉਂਕਿ ਸਾਗ ਦੀ ਰੁੱਤ ਜਾਂਦੀ ਹੈ ਹਾਂਜੀ ਤੇ ਸ਼ੁਕਰ ਗੁਜ਼ਾਰਾਂ ਅਸ਼ੋਕ ਭੌਰਾ ਜੀ ਦੇ ਅਮਰੀਕਾ ਦੇ ਵਿੱਚ ਕੈਲੀਫੋਰਨੀਆ ਦੇ ਵਿੱਚ ਜਿਨ੍ਹਾਂ ਨੇ ਰੇਡੀਓ ਰਾਹੀਂ ਪ੍ਰਸਾਰਿਤ ਕੀਤਾ ਪ੍ਰੋਗਰਾਮ ਨੂੰ ਹਾਂਜੀ ਉਹ ਸਾਗ ਸਰੋਂ ਦਾ ਨੀ ਸੀਰੀ ਤੋਂ ਬਣਾ ਕੇ ਦੇਵਾਂਗੇ ਮਾਗ ਚੌਕਟਾ ਕੇ ਦੇਵਾਂਗੇ ਚੰਡੀਗੜ੍ਹ ਵਿੱਚ ਕੋਠੀ ਨੀ ਪਵਾ ਕੇ ਦੇਵਾਂਗੇ 17 ਸੈਕਟਰ ਤੇ ਓ ਯਾਰ ਜੱਟ ਨਾਲ ਲਾਲਾ ਝੂਟੇ ਲੈਣੇ ਵਿੱਚ ਥੋੜ
ਕੁੜੀਆਂ ਦੇ ਵੱਲੋਂ ਕਈ ਆਫਰਾਂ ਸੀ ਆਈਆਂ ਜਿਹਨੂੰ ਮਰਜ਼ੀ ਤੂੰ ਜਾ ਕੇ ਬਿੱਲੇ ਪੁੱਛ ਲਈ ਨੀ ਸਹੀ ਆ ਡਾਇਰੈਕਟਰ ਦੇ ਯਾਰ ਚੱਟ ਨਾਲ ਲਾਲਾ ਝੂਟੇ ਦੇਣੇ ਤੈਨੂੰ ਨੱਚਦੀ ਵੇ
ਮੈਸੇਜ ਦੇਣ ਦਾ ਹੁਕਮ ਹੋਵੇ ਹਾਂ ਜੀ ਹਾਂ ਮੈਂ ਇੱਕ ਦੇਵ ਤਰੀਕੇ ਸਾਹਿਬ ਦਾ ਲਿਖਿਆ ਹੋਇਆ ਇੱਕ ਬਹੁਤ ਹੀ ਖੂਬਸੂਰਤ ਬਸ ਦੋ ਸਟੈਂਜੇ ਗਾਣਾ ਮੈਂ ਹੁਣ ਕੁਛ ਨਹੀਂ ਕਹਿੰਦਾ ਗੁੱਡੇ ਰੁੱਖਾਂ ਦੀਆਂ ਹੋ ਗਈਆਂ ਨਸ਼ਈ ਟਾਣੀਆਂ ਗੁੱਡੇ ਰੁੱਖਾਂ ਦੀਆਂ ਹੋ ਗਈਆਂ ਨਸ਼ਈ ਟਾਣੀਆਂ ਜ਼ਹਿਰ ਨਸ਼ਿਆਂ ਨੇ ਘੋਲੀ ਵਿੱਚ ਪੰਜਾ ਪਾਣੀਆਂ ਕਮਲ ਮੈਸੇਜ ਹੀ ਇੰਨਾ ਤਕੜਾ ਸੀ ਕਿ ਕਿਵੇਂ ਮਨਾ ਕਰਦੀ ਹੈ ਸ਼ਬਦ ਦੇਵ ਤਰੀਕੇ ਵਾਲੇ ਦੀ ਕਲਮ